ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਕੋਰੋਨਾ ਮਹਾਮਾਰੀ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਜ਼ਿਲ੍ਹੇ ਵਿੱਚ ਅੱਜ ਕੋਰੋਨਾ ਵਾਇਰਸ ਦੇ 23 ਨਵੇਂ ਮਾਮਲੇ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਮੰਡੀ ਗੋਬਿੰਦਗੜ੍ਹ ਦੇ 14 ਮਰੀਜ਼ ਸ਼ਾਮਲ ਹਨ। ਇਨ੍ਹਾਂ ਮਰੀਜ਼ਾਂ 'ਚ 6 ਪੁਲਿਸ ਮੁਲਾਜ਼ਮ ਵੀ ਸ਼ਾਮਲ ਹਨ। ਇਨ੍ਹਾਂ ਤੋਂ ਇਲਾਵਾ ਪਿੰਡ ਕੁੰਭ 'ਚ 3, ਸਰਹੰਦ 'ਚ 5, ਪਿੰਡ ਕੁੰਬੜਾ 'ਚ 1, ਪਿੰਡ ਆਨੰਦਪੁਰ ਕਲੌਰ 'ਚ 1, ਪਿੰਡ ਟਿੱਬੀ 'ਚ 1 ਮਾਮਲਾ ਸਾਹਮਣੇ ਆਇਆ ਹੈ। ਇਸ ਦੀ ਪੁਸ਼ਟੀ ਸਿਵਲ ਸਰਜਨ ਡਾਕਟਰ ਐਨ ਕੇ ਅਗਰਵਾਲ ਨੇ ਕੀਤੀ। ਜ਼ਿਕਰਯੋਗ ਹੈ ਕਿ ਮੰਡੀ ਗੋਬਿੰਦਗੜ੍ਹ ਵਿੱਚ ਆਏ 14 ਨਵੇਂ ਮਾਮਲਿਆਂ ਵਿੱਚ 1 ਪੱਤਰਕਾਰ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ 27 ਤਰੀਕ ਦੀ ਪੈਂਡਿੰਗ ਰਿਪੋਰਟ ਸੀਗੀ 68 ਸੈਂਪਲਸ ਦੀ, 314 ਦੇ ਵਿੱਚੋਂ 68 ਸੈਂਪਲ ਪੈਂਡਿੰਗ ਸੀਗੇ, ਉਹਨਾਂ ਦੀ ਅੱਜ ਰਿਪੋਰਟ ਆ ਗਈ ਹੈ। ਉਹਦੇ ਵਿੱਚੋਂ 23 ਕੇਸ ਪੋਜ਼ਿਟਿਵ ਆਏ ਹੈ, ਪਰ ਟੋਟਲ ਜਿਹੜੇ ਹੈਗੇ ਹੈ, ਟੋਟਲ ਜਿਹੜੇ ਕੇਸਿਸ ਪੋਜ਼ਿਟਿਵ ਆ ਉਹ 30 ਹੈਗੇ ਹੈ। 2-3 ਕੇਸ ਸਾਡੇ ਜਿਹੜੇ ਬਾਹਰ ਇੰਸਟੀਚਿਊਟ ਦੇ ਵਿੱਚ ਆ ਕੇ ਦਾਖਲ ਹੋਏ ਹੈ। 4 ਕੇਸ ਸਾਡੇ ਜਿਹੜੇ ਆ ਉਹ ਐਂਟੀਜਨ ਪੋਜ਼ਿਟਿਵ ਆਏ ਹੈ, ਐਂਟੀਜਨ ਦੇ ਨਵੇਂ ਰੈਪਿਡ ਕਿੱਟ ਟੈਸਟਿੰਗ ਹੋਈ ਹੈ, ਉਹਦੇ 4 ਕੇਸ ਉਹ ਪੋਜ਼ਿਟਿਵ ਆਏ ਹੈ। ਜੇ ਆਪਾਂ ਡਿਟੇਲ ਦੇਖੀਏ ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ 14 ਕੇਸ ਹੈ, ਜਿਹਦੇ ਵਿੱਚ 7 ਪੁਲਿਸ ਕਰਮੀ ਹੈ ਅਤੇ ਬਾਕੀ ਕਲੋਜ਼ ਕੰਟੈਕਟ ਹੈਗੇ ਹੈ, ਪਹਿਲਾਂ ਦੇ ਪੋਜ਼ਿਟਿਵ ਪੇਸ਼ੈਂਟਸ। ਇਸੇ ਤਰ੍ਹਾਂ ਹੀ ਆਨੰਦਪੁਰ ਪਲੋਟ ਦੇ ਵਿੱਚ 2 ਪੇਸ਼ੈਂਟ, ਇਸੇ ਤਰ੍ਹਾਂ ਹੀ ਸਰਹੰਦ ਦੇ ਵਿੱਚ 5 ਪੇਸ਼ੈਂਟ ਆਏ ਹੈ ਅਤੇ ਖਮਲੋਹ ਦੇ ਵਿੱਚ 2 ਪੇਸ਼ੈਂਟ ਆਏ। ਇਹਦੇ ਵਿੱਚੋਂ 2 NRIs ਹੈ, ਜਿਹੜੇ 1 ਲੈਬਨਾਨ ਤੋਂ ਆਇਆ ਅਤੇ ਦੂਸਰਾ ਦੁਬਈ ਤੋਂ ਆਇਆ। ਇਹਨਾਂ ਸਾਰੇ ਪੇਸ਼ੈਂਟਸ ਨੂੰ ਅਸੀਂ ਸ਼ਿਫਟ ਕਰਾ ਰਹੇ ਹਾਂ ਗਿਆਨ ਸਰਕਲ ਦੇ ਵਿੱਚ। ਇਹਨਾਂ ਸਾਰਿਆਂ ਦੀ ਕੰਟੈਕਟ ਟ੍ਰੇਸਿੰਗ ਕੀਤੀ ਜਾ ਰਹੀ ਹੈ ਅਤੇ ਇਹਨਾਂ ਸਾਰਿਆਂ ਨੂੰ ਅਸੀਂ ਵਾਰ ਵਾਰ ਇਹੀ ਅਪੀਲ ਕਰ ਰਹੇ ਹਾਂ ਫਤਿਹਗੜ੍ਹ ਵਾਸੀਆਂ ਨੂੰ, ਇਤਿਹਾਦ ਵਰਤੋ, ਮਾਸਕ ਪਹਿਨ ਕੇ ਰੱਖੋ, ਹੱਥ ਧੋਂਦੇ ਰਹੋ, ਬਗੈਰ ਕੰਮ ਤੋਂ ਬਾਹਰ ਨਾ ਨਿਕਲੋ। ਸਰ, ਟੋਟਲ ਕੇਸ ਕਿੰਨੇ ਹੋ ਗਏ? ਟੋਟਲ ਕੇਸ ਸਾਡੇ ਜਿਹੜੇ ਪੋਜ਼ਿਟਿਵ ਹੈਗੇ ਉਹ 334 ਹੈ, ਜਿਹਦੇ ਵਿੱਚੋਂ 116 ਐਕਟਿਵ ਹੈਗੇ, ਜਿਹੜੇ ਚਰੇ ਇਲਾਜ ਹੈਗੇ ਇਸ ਵੇਲੇ 116 ਹੈ। ਦੇਸ਼ ਦੁਨੀਆ ਤੇ ਕੋਰੋਨਾ ਮਹਾਮਾਰੀ ਦਾ ਅਸਰ, ਇਹ ਜ਼ਰੂਰੀ ਹੈ ਕਿ ਤੁਹਾਨੂੰ ਮਿਲੇ ਸਹੀ ਜਾਣਕਾਰੀ ਅਤੇ ਪਤਾ ਹੋਵੇ ਸੱਚੀ ਖਬਰ। ਅਜੀਤ ਵੈਬ ਟੀਵੀ ਦੇ ਸੈਂਕੜੇ ਪੱਤਰਕਾਰਾਂ ਦੀ ਹੈ ਹਰ ਪਲ, ਹਰ ਜਗ੍ਹਾ ਤੇ ਹਰ ਸਥਿਤੀ ਤੇ ਪੈਣੀ ਨਜ਼ਰ। ਪਿੰਡ, ਕਸਬਾ, ਸ਼ਹਿਰ ਹੋਵੇ ਜਾਂ ਦੇਸ਼ ਵਿਦੇਸ਼, ਅਸੀਂ ਜੁੜੇ ਹਾਂ ਤੁਹਾਡੇ ਨਾਲ ਅਖਬਾਰਾਂ ਤੇ ਸੋਸ਼ਲ ਮੀਡੀਆ ਰਾਹੀਂ। ਕਲਮ ਦੀ ਤਾਕਤ ਤੇ ਵੈਬ ਟੀਵੀ ਦੇ ਮਾਧਿਅਮ ਦੇ ਨਾਲ ਹਰ ਜਨ ਤੱਕ ਪਹੁੰਚਾਵਾਂਗੇ ਹਰ ਮਨ ਦੀ ਆਵਾਜ਼, ਹਰ ਆਮੋ ਖਾਸ ਤੇ ਹਕੂਮਤ ਨੂੰ ਵੀ ਕਰਾਂਗੇ ਸਵਾਲ ਜਵਾਬ। ਆਪ ਨਹੀਂ ਤਾਂ ਪਹੁੰਚੇਗੀ ਸਾਡੀ ਵੀਡੀਓ ਕਾਲ। ਅਫਵਾਹਾਂ ਤੋਂ ਬਚੋ ਅਤੇ ਸੱਚੀਆਂ ਤੇ ਸਹੀ ਖਬਰਾਂ ਦੇ ਲਈ ਜੁੜੇ ਰਹੋ ਅਜੀਤ ਵੈਬ ਟੀਵੀ ਦੇ ਨਾਲ।